सुरतकाल वाला वो भी इन्हों प्लेयर जान पहचान करने साढ़े गोगी प्रधान जी ते सारी खेड क्लब अमृतपाल साढ़ा भी वीर चंजन सो प्लेयर जान पहचान करने सारे मेहमान साढ़े नगर की समुची स्पोर्ट्स क्लब बाबा बंदा सिंह जी बहादुर के नाम से बनी हुई खेड क्लब है साढ़े भीर अमृत लो प्रधान से जगतार वीर खजानजी के नाल साढ़े गुरसर सोनी हेलो हेलो बेनती है जी 70 किलो सैकंड राउंड से डाइया पाउन लगे हैं अमृतपाल सिंह जी चंचल साडे वीर दा 500 रुपए की माया इन्हां बोलां लई खुश होके कोई नहीं करके है धन्नवाद किया जा रहा साडे वीर दा इधर मां ते सत्कार शख्सीता मैं देख रहा ग्राउंड विच जान पहचान कर रही है सरबंस साहब पहला बड़ी माया कहते एक बड़ी ने योध्या कोई की है धन्यवाद है माड़ी बहुत ही जिन्हें भी मान के सत्कार वीर अवतार सिंह जी पूजेवाल उन्होंने सारी वीरों का धन्यवाद सिरे दीम कहते अज के टूरनामेंट से उन्होंने बदौलत गुजरी है उन्होंने वीर का भी बहुत बहुत धन्यवाद किया जा रहा है कि संभली संभली पैरों ने पैर नहीं यारो कि दिया कि अज आए उड़ीक सन जिन्हों दिया हैलो कि संभली संभली पैरों पैर नहीं यारो कि दिया हैलो आए दर्शकों के खिडारी वीरों बेनती है जिन्हें भी लंगर छकना मेरे में 10 मिनट रुक जाओ लंगर साडा तैयार हो रहा है 10 मिनट लगनगे उस तो बाद लंगर अटुट वरतेगा जी 10 मिनट वेट करो प्लीज इधर सिंह स्टूडियो ते नाल WW123 लाइव डाउटिंग वाले कैमरे फॉक्स ने यादगारी स्नैप जी साढ़े मेहमाना दिन हो रही है ग्राउंड के जेड़े अज कहते भी बोर बुरी नेरिया के टूरनामेंट से पजिए तो अखी ढिठा मेला देख रहे हैं बाकी कहते कसर जी धूरी वाले ने कभी पी है पूरे बल के बीच कहते 123.com ने जरिए अज का एक टूरनामेंट लाइव किया जा रहा है साड़ी जिंदगी के बहुत ही प्यार से सत्कार परम प्यारे मित्र है सारी वीर जिन्हों का धन्यवाद अज कबड्डी खेल जगत में कर रहे हैं तो करवाओ जी मुकाबला कबड्डी का कबड्डी के मैदान में कहते जो हो जा रहा है पटेरी कलां ते मोर सिंह बारा यह भी टीम तैयारी के बीच रहन वाली साढ़े 8 जनवरी को कबड्डी के इतिहास के बहुत बड़ा टूरनामेंट जो हो जा रहा है ਪਬਲੂ USA ਨਾਲ ਤਨੇਰ ਨਾਗਰਾ PFO ਵੇਦਰ ਤੇ ਸੀਤਾ ਕਲੇ USA ਵਾਲਾ ਸਾਡੇ ਵੀਰੇ 8 ਜਨਵਰੀ ਨੂੰ ਧੂਰੀ ਦੀ ਅਨਾਜ ਮੰਡੀ ਦੇ ਵਿੱਚ 8 ਟੀਮਾਂ ਜਿਹੜੀਆਂ ਆਲ ਓਪਨ ਦੀਆਂ ਖੇਡਾਂ ਜਾ ਰਹੀਆਂ ਨੇ ਜਿੱਥੇ ਵੱਡੇ ਪ੍ਰਾਈਜ਼ ਦਿੱਤੇ ਜਾਣੇ ਨੇ ਫੈਸਲਾ ਨੂੰ ਵੀ ਵੱਡੇ ਮਾਨ ਸਨਮਾਨ ਤੇ ਦੋ ਵਾਰ ਕਹਿੰਦੇ ਸੰਨੂ ਭਰਾਵਾਂ ਨੂੰ ਇਸ ਵਾਰ ਮਾਨ ਸਨਮਾਨ ਦੇ ਵਿੱਚ ਉਸ ਧਰਤੀ ਦੇ ਮਿਲਣ ਜਾ ਰਹੇ ਨੇ ਪਬਲੂ USA ਵਾਲਾ ਵੀ ਕਬੱਡੀ ਦੀ ਇੱਕ ਦੋ ਤਿੰਨ ਦੇ ਨਾਲ ਲਾਈਨ ਜਿਹੜਾ ਖਲਲ ਮਾਰ ਰਿਹਾ ਤੇ ਨਾਲ ਸਿੱਧਾ USA ਤੇ ਪਲੇਅਰ ਲੱਗਾ ਸਾਡੇ ਵੀਰ 8 ਜਨਵਰੀ ਦੇ ਸਦੇ ਦੇ ਨੇ ਧੂਰੀ ਦੀ ਧਰਤੀ ਤੇ ਪਹਿਲੀ ਕਬੱਡੀ ਪਟੇਰੀ ਵਾਲੀ ਦੀ ਤੇ ਦੂਸਰੇ ਬੰਨੇ ਨੌਜਵਾਨ ਸੁੱਖੀ ਜੀ ਮਾਈ ਗੋ ਟੂ ਸਟੇ ਉਧਰ ਸਾਡੇ ਬਾਈ ਸੱਜਣ ਸਿੰਘ ਜੀ ਬਹੁਤ ਸਾਰੀ ਮਾਇਆ ਇਹਨਾਂ ਬੋਲਾਂ ਲਈ ਖੁਸ਼ ਹੋ ਕੇ ਬੇਨਤੀ ਕਰ ਰਹੇ ਆ ਧੰਨਵਾਦ ਹੈ ਸਾਡੇ ਸਾਰੇ ਵੀਰਾਂ ਦਾ ਕਿਸੇ ਜੇ ਸਟੇਜ ਦੀ ਕਾਰਵਾਈਆਂ ਬਈ ਜ਼ਰੂਰੀ ਹੈ ਉਹ ਵੀ ਨਾਲ ਦੀ ਨਾਲ ਕਰੀ ਚੱਲੋ ਤੇ ਖੈਲੋ ਇੱਕ ਵਾਰੀ ਜ਼ਰੂਰ ਕਹਿ ਲਿਆ ਕਰੋ ਧੰਨਵਾਦ ਹੈ ਸਾਡੇ ਸਾਰੇ ਵੀਰਾਂ ਦਾ ਇੱਧਰ ਕਹਿੰਦੇ ਜੇ ਸਵਾਲ ਆ ਰਿਹਾ ਕਬੱਡੀ ਦਾ ਤੇ ਇੱਕ ਵਾਰੀ ਤਾੜੀ ਮਾਰ ਲਓ ਮੇਰੇ ਵੀਰੋ ਜ਼ੋਰ ਦੇ ਕੇ ਜਿਹੜੀਆਂ ਪਿੰਡਾਂ ਮੇਲਾ ਵੱਡਾ ਪਟਿਆਲਾ ਕਹਿੰਦੇ ਜ਼ਿਲ੍ਹਾ ਤੇ 22 ਨੰਬਰ ਫਾਟਕ ਦੀ ਗੱਲ ਕਰੇ ਕਬੱਡੀ ਦੇ ਮੈਦਾਨਾਂ ਵਿੱਚ ਹੁੰਦੀ ਹੈ ਜਿੱਥੋਂ ਦੇ ਮੁੱਚ ਮੁੱਟ ਗੱਭਰੂਆਂ ਦੀ ਗੱਲ ਜਿੱਥੋਂ ਦੇ ਕਹਿੰਦੇ ਪਟਿਆਲਾ ਸਹੀ ਪੈਗ ਦੀ ਗੱਲ ਤੇ ਜਿੱਥੋਂ ਦੀ ਗੱਲ ਪਹਿਲਾਂ ਦੱਸੀ ਵੀ ਇਤਿਹਾਸਿਕ ਧਰਤੀ ਹੈ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਰਾਓ ਇਧਰਲੇ ਪਾਸੇ ਧਰੀਆਂ ਬਾਬਾ ਫੜਿਆ ਗੋਟਾ ਲੱਗਿਆ ਜ਼ੋਰ ਤੇ ਗੈਰੀ ਗਿਰਦੇ ਵਾਲਾ ਕਬੱਡੀ ਦਾ ਕਰੂ ਫੈਸਲਾ ਤੇ ਮਹਿਲਾ ਵਾਲਾ ਕਰੂ ਵਾਲਾ ਕਬੱਡੀ ਤੇ ਫਿਰ ਉਹਦੇ ਲੱਗਾ ਤਕੜਾ ਐਫਆਈਆ ਨੌਜਵਾਨ ਖੇਡ ਮੈਦਾਨ ਦੇ ਵਿੱਚ ਲਾਲ ਖੇਡ ਦੇ ਮੈਦਾਨ ਦੇ ਵਿੱਚ ਮੋਹ ਸਿੰਘ ਵਾਲੀ ਦੀ ਧਰਤੀ ਜਿਹੜਾ ਮਾਨਸਾ ਦਾ ਹੈਲੋ ਤੇ ਸਾਡੇ ਹੈਲੋ ਸਹਿਯੋਗੀਆਂ ਦੇ ਵਿੱਚੋਂ ਸਰਦਾਰ ਸਰਬਜੀਤ ਸਿੰਘ ਜੀ ਸੋਨਾ ਸ਼ਿੰਦਰ ਸਿੰਘ ਜੀ ਤੇ ਸੁਖਵਿੰਦਰ ਸਿੰਘ ਜੀ ਤੇ ਸੁਖਦੇਵ ਸਿੰਘ ਜੀ ਸੋਨੂ ਜੀ ਅੰਗਰੇਜ਼ੀ ਕੰਪਾਈਨਾਂ ਵਾਲੇ ਉਹ ਵੀ ਸਾਡੇ ਉਤਾਰੇ ਤੇ ਵੱਡਾ ਯੋਗਦਾਨ ਪੂਰਾ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ ਅਤੇ ਸਾਡੇ ਗੁਰਨਾਮ ਸਿੰਘ ਜੀ ਹੋਰ ਚੇਅਰਮੈਨ ਲੈਂਡਮਾਰਕ ਬੈਂਕ ਵਾਲੇ ਤੇ ਰਣਜੀਤ ਸਿੰਘ ਜੀ ਜੀਤ ਪ੍ਰਾਪਰਟੀ ਵਾਲੇ ਤੇ ਕਵਲ ਜੀ ਦਾ ਸਾਡਾ ਬੱਡੀ ਪ੍ਰਧਾਨ ਤੇ ਕੋਮਲ ਰਣਜੀਤ ਸਿੰਘ ਜੀ ਕੋਟਪੁਰ ਵਾਲੇ ਤੇ ਮਨਦੀਪ ਤੇ
मंत्री जी उन्हों का भी धर्मां का मंत्री बिल्कुल ही साढ़े मित्र रहे तो बड़ा धर्मां का सारे का बड़ा सहयोग है तो खेल मैदान के लागू तगड़ा ही अपना तो नंबर जरा जाति दे लिया है सेवक की कबड्डी नंबर जरा कोमल हो गया है सेवक कबड्डी पा रहे हैं खेल मैदान के मोर सिंह बाई की टीम वालों कहते शरीर वाल मुंडे की निगाह मारी है भोरा वाल मास नहीं बिख रहे लाओ पई हुई कबड्डी है मैं देखा भी नौजवान के गल सुखा का तवीत कहते इसने पाया हुआ है तो नौजवान अंक का वाद अपनी टीम के हिस्से भी जुड़ता है कि लाडी शाह की तवीती गल पाई हुई है मुंडे मेहनत भी कहते पूरी लाई हुई है उन्हें मेहनत भी यार पूरी लाई हुई है जकेबल का मैच इसमें कोई बाहर खेडा जाओ तो भी टीम जो कि नरसा का जी सत्कार जो सरदार चरण सिंह जी साडे नगर के सरपंच साहब सरदार बलवीर सिंह जी मुल्तानी साहब उन्होंने साधु साहब चरण सिंह जी अमेरिका वाले जो कैथल में विशेष तौर पर पुजे ने जो 21,000 रुपए का योगदान दे रहे अजय टूर्नामेंट लिए जो साढ़े विचार पुज चुके हैं उन्हों का बड़ा जरा स्वागत किया जा रहा है सारिया मान तो सत्कार शख्सियतों का धन्यवाद है उधर आई दे टूरनामेंट कहते प्यार सरकार कहते अब सारे वीर पुजते जा रहे थे सारे वीर जी रुकया जा रहा है कबड्डी खेल जिते जकेबल का मैच इस मैच के बाद नैक्सट मैच खेडा जा तो टीम जीडिया तैयारी भी रह कोई मैच कहते सिरे का इस कबड्डी के पैर खुड़े घेरे हो जाओ इस समय देखा बई आ जे स्पेयर है तो बई थले बह के बेनती है भरा थोड़े चरणों च हाथ जोड़ बेनती कर रहे क्योंकि जी संगत बैठी है ऐ आराम मैच देख सके भी कि मुंडा कबड्डी भारत के जफा ला रहे लड़ी कारगल इस कबड्डी पे नजर मैदान सिरे की कौड़ी एक बार फिर वाला जरा स्वागत किया जा रहा है सरदार चरण सिंह जी अमेरिका जिन्हों वालों 21,000 रुपए के योगदान दिए हुए हैं साढ़े सरपंच साहब सरदार बलवीर सिंह मुल्तानी साहब उन्होंने साधु साहब अपनी समुची टीम के पुजे ने बड़ा जरा स्वागत किया जा रहा है खेल मैदान के पटेड़ी वाला नंबर का वादा कर रहा होया लाल अमरीका वाले पुजे तो 21,000 दिता कहना जिस एरिए की गल आप करिए जितों के न्यूयॉर्क सिटी की गल कदे करी की जाती है तो जिमें कहते आस्ट्रेलिया की मेलबोर्न सिटी कहते या कनेडा की श्री शहर की गल उधर साढ़े वीर अमरीका वाले पुजे है तो उन्होंने वीर का भी बहुत बहुत धन्यवाद कर रहे हैं जकेबल वाले प्यार है इस मैच के बाद भाई जकेबल का कि टीम मैच है भीर एक बार दस्यो जकेबल की टीम सारी ग्राउंड के पुज चुकी है धन्यवाद है साढ़े वीर जिन्हें समय सिर ग्राउंड में पुजते हैं लैनी पिछे खड़ गया सरदारा पिछे खड़ गया डैनी तिरने वाले भी बसल मार रही है भी पॉइंट के पासे जुड़ रहा है लाओ नौजवान मोर सिंह बाले की टीम का जाकि अंक अपनी टीम के हिस्से में कर रहा है मोर सिंह बाले की टीम इस मैच बई जेतो है किसा ध्यान नहीं किरा इस मैच के मोर सिंह बाले की टीम जी जेतु रही हैलो जाओ मेन स्टेज से संजय खत टीम है जकेबल बिरनी ला पहली कबड्डी कहते जकेबल वाले की ग्राउंड में पाई हुई है पहली कबड्डी जकेबल वाला नौजवान इसने अंक का वाद अपनी गेम के हिस्से में कर लाया बई जेकर टाइमिया पै गई तो मैच जरूर बोल दो कबड्डी 70 के नैक्सट मैचों की गल टीम सारिया तैयार बार तैयार रहन स्टेज तो साढ़े वीर की बेनती कर लो नहीं महिला वाले कारगर इस कबड्डी के नौजवान हो मोहन सिंह वाला वर्सी बावली वाला पैरी महाराज वर्सी बलवेड़ा इन्हों तो मेरी जितों भी शिमला का मैच है कनेडी नू बाई है ठीक है तो बई लिस्ट कबड्डी के मैदान में जरूर पेजी कर रहे हो कैसा लिस्ट जरूर पेजी कर रहे हो जिंदर नौजवान जिसने पैर का वाद अपनी गेम के हिस्से में कर रहा है एक कहते खटनिया वाला जरा कदम पंजाब स्पोर्ट्स कबड्डी क्लब ली बलजीत मांगपुरा ने क्लब ली कहते रोमी वाले क्लब ली कनेडा के बीच खेल रहे वीर लो एक पासे वेख रहे हैं आ नौजवान इस समय लो जी खेपर वाले कहते राज के दिल है सुरेंद्र जी खेपर वाले ने पिंडा जोड़ा लाल फांक का वाद अपनी टीम के हिस्से करता है बड़ी माया कहते कबड्डी के प्लेयर देखो साढ़े वीर अज बरसाते हैं धरती कहते भागा मरी है
जिसे अब सवेरे कहते माले इस टूरनामेंट के उत्ते पुजे हुए है। लेसिक केसे वीर 60 किलो का मैच जरा इस मैच तो बाद टीमों का जरूर बोलो कह रहा 60 किलो का मैच जरा 60 का फाइनल मैच अचल के सहाली जी अचल के सखौली वाले वो इस मैच तो बाद प्यार पर प्यार रह अचल के सखौली पिंडी बेनती कर लो तो अंक जरा इस समय बोर्ड पर वाला नौजवान अपनी टीम के खिस्से में जोड़ रहा है। अज का टूरनामेंट 1-2-3 डॉट कॉम की जी लाइव पूरे वर्ल्ड ही किया जा रहा है। लाभ दुनिया के कोने कोने बैठे प्रवासी वीर आनंद मार रहे खेल मेले का। इधर जगेबर वाला कहते 1 पॉइंट होर अपनी टीम के हिस्से कर रहा है। सज्जन सिंह जी का धन्यवाद है बड़ी माया इन्हों बोलों की पूरी करके है। अमृतपाल साढ़े वीर चंडीगढ़ का धन्यवाद वो ही बड़ी माया कर पूरी करके है। लाओ ये बोलपुर वाला भी तारी मार दे जोर दे किस नौजवान ने फिर एक पिंड ओपन जी जो कोई टीम पुज गई तो साढ़े को एंटर करा दो जी। सरपंच साहब वालों एक बेनती है जो भाई स्टेज के सामने खड़े है अमरवीर आप प्लीज इन्हों बिठा लो आप ही सैर से हुई क्योंकि शाम तक जो मैच चलने तो ग्राउंड जिन्ना कट जरा हो जाए बैरीकेटर तो बहरले पास ही जो दर्शक भी खड़ो ये सारी वीर मैं बेनती कर रहा है। अचल का मैच भाई इस मैच तो बाहर मैच खेडा जो वो टीम भी प्यार बार प्यार रहने रैली जशन अगली कबड्डी पाउंड खेतर वाला फिर अगे वाधा होया पहली कबड्डी नजारा बैठा लगे हुए रौनका है चरणजीत सिंह जी यूएसए वालों का धन्यवाद है। एक बार जोर देकर ताड़ी मार दो 21,000 रुपया कहते आई दे टूरनामेंट लिए दे रहे हैं चरणजीत सिंह जी यूएसए वाले। लो अपनी नेक महीने बड़ी माया अज के टूरनामेंट लिए पूजता कर रहे हैं जिन्हों का धन्यवाद करते हैं असी सारे पिंड वालों नगर निवासी के नाल ही जिन्हें भी क्लब के अहदेदार वीर है सारे वालों जिन्हों का धन्यवाद अज के टूरनामेंट के उत्ते पुजन दे उधर बहुत सत्कार योग सरदार बिशन सिंह जी यूएसए पुजे रहे उन्होंने नाल सरदार अमरीक सिंह जी यूएसए के नाल सरदार बहुत बड़ा धन्यवाद किया जा रहा जिन्हों का बिशन सिंह जी ढोकला उन्होंने वालों 500 रुपये की माया तो जरनजीत सिंह जी वैसे उन्होंने वालों 500 की माया इन्हों बोलों की खुश होकर पूरी की जा रही है। धन्यवाद है साड़ी सारी वीर जी केसा जी कह रहे हो दिल जी का मैच किधर बोल रहे टीम किधर किधर ने तो भाई साइडा नोट करो इस मैच के बीचों दलीप सिंह जी गजन सिंह जी उन्होंने वालों भी बड़ी माया जी पूरी की जा रही है इन्होंने बोलों की धन्यवाद कर रहे हैं साढ़े वीर ना कबड्डी 60 का फाइनल मैच खेला जा रहा है इस समय ग्राउंड में चला जी पहला बड़े करगल नौजवान खुद अचल की टीम जी खेल मैदान के बच्चे है वो ग्रिड वाली साइड है तो दूसरे वाले टीम जी कहते खेल मैदान के बच्चे रामपुरी सोहाली की टीम इस समय खेलते सारे विरुद्ध भुपेंद्र सिंह जी गद्दो मांजरे वाले तो भी पंस की माया कहते इन्हें बोलों की पेजी कर रहे हैं तो उन्होंने भी धन्यवाद कर रहे हैं कबड्डी खेल जिस वालों तो जोसरूफ के फादर साहब साढ़े वीर ने वही बड़ी माया पहला पेजी करके है तो उन्होंने भी धन्यवाद किया जा रहा है। लाओ फाइनल मैच चल रहा कहते कबड्डी का तो नौजवान भी पिछले वेखा कहते टैटू कहते वखरा जहा करवाया हो बलवीर सिंह जी सरपंच साहब मुल्तानी साहब है खेल दिए दोनों टीमों की 500 रुपये जमान समान पौधे कर रहे हैं बड़ा धन्यवाद है बलवीर सिंह जी सरपंच साहब है मुल्तानी साहब है जनहेड़िया वाले दोनों टीमों के लिए 500 रुपये जमान समान पौधा कर रहे हैं कहते भी चलैलों पिंड है गुरप्रीत का जितों का चलैला मार
ਕਿਹਾ ਚੰਨਾ ਕਦੇ ਧੀਆਂ ਰਾਈ ਬੀਜੀ ਬੋਰ ਦੀ ਟੀਮ ਨਹੀਂ ਖੇਡਿਆ ਮੇਰੇ ਵੀਰੇ ਤੇ ਪੁਆਇੰਟ ਕਹਿੰਦੇ ਗੁਰਪ੍ਰੀਤ ਦੇ ਕਿਸੇ ਵੀ ਜੁੜਦਾ ਹੈ ਕੁਲਵੀਰ ਸਿੰਘ ਜੀ ਨੋਨਾ ਗਰੇਵਾਲ ਸਾਹਿਬ ਨੂੰ ਕਹਿੰਦੇ ਮਾਣ ਹੈ ਉਹਨਾਂ ਕਬੱਡੀ ਦੇ ਮਖਾਨ ਕਬੱਡੀ ਦੇ ਸਟਾਰਾਂ ਦੇ ਉੱਤੇ ਵੱਡਾ ਮਾਣ ਹੈ ਲਓ ਪਈ ਕਬੱਡੀ ਹੈ ਹਲਕੇ ਹਲਕੇ ਕਦਮ ਕਹਿੰਦੇ ਕਬੱਡੀ ਦੇ ਮੈਦਾਨ ਦੇ ਵਿੱਚ ਪੁੱਟੇ ਜਾ ਰਹੇ ਹੈ ਹਲਕੇ ਹਲਕੇ ਕਦਮ ਕਬੱਡੀ ਦੇ ਮੈਦਾਨ ਦੇ ਵਿੱਚ ਪੁੱਟੇ ਜਾ ਰਹੇ ਹੈ ਜੀ ਬਲਵੀਰ ਸਿੰਘ ਜੀ ਸਰਪੰਚ ਸਾਹਿਬ ਮੁਲਤਾਨੀ ਸਾਹਿਬ ਸਾਡੇ ਮਾਨ ਜਿਹੜੇ ਸਾਡੇ ਲਈ ਮਾਂ ਬੋਲੀ ਜਿਹੜੇ ਪੂਜਾ ਕਰਦੇ ਨੇ ਸਾਡਾ ਧੰਨਵਾਦ ਹੈ ਸਰਦਾਰ ਚਰਨ ਸਿੰਘ ਜੀ ਯੂਐਸਏ ਕ੍ਰਿਸ਼ਨ ਸਿੰਘ ਜੀ ਯੂਐਸਏ ਤੇ ਨਾਲ ਅਮਰੀਕ ਸਿੰਘ ਜੀ ਯੂਐਸਏ ਤੇ ਪੱਪੀ ਵੀਰ ਜੀ ਯੂਐਸਏ ਗਜਨ ਸਿੰਘ ਜੀ ਸਰਦਾਰ ਗਜਨ ਸਿੰਘ ਜੀ ਯੂਐਸਏ ਤੇ ਪੀਟੂ ਨੰਬਰਦਾਰ ਜੀ ਯੂਐਸਏ ਤੇ ਸਾਡੇ ਬਲਵੀਰ ਸਿੰਘ ਜੀ ਮੁਲਤਾਨੀ ਸਾਹਿਬ ਉਹਨਾਂ ਦੀ ਰਿਸ਼ਤੇਦਾਰੀ ਦੇ ਵਿੱਚੋਂ ਅਵਤਾਰ ਪੋਦੇ ਵਾਲੀਆ ਰਜਿੰਦਰ ਸ਼ਰਮਾ ਤੇ ਪੱਪੀ ਵੀਰ ਦੇ ਨਾਲ ਜਗਮੋਹਨ ਸਾਡਾ ਵੀਰ ਮੋਹਣੀ ਪੁੱਜੇ ਹੋਏ ਸਾਡੇ ਸੋਨੀ ਦੇ ਪਰਮ ਮਿੱਤਰ ਲਓ ਸੋਨੂ ਵੀ ਕਬੱਡੀ ਹੈ ਤੇ ਬਾਬਾ ਧੂਰੀ ਦਾਸ ਤੇ ਗਿਣਖੇੜੀਆਂ ਇਹਦੀਆਂ ਟੀਮਾਂ ਬਈ ਇਸ ਮਹੀਨੇ ਤੋਂ ਬਾਅਦ ਤਿਆਰੀ ਵਿੱਚ ਰਹਿਣ ਬਈ ਇੱਕ ਬੇਨਤੀ ਹੈ ਪਲੇਅਰਾਂ ਲਈ ਮੈਂ ਹੋਰ ਹੀ ਗੱਲਾਂ ਕਰੀ ਜਾਵਾਂ ਬਈ ਉਹਦਾ ਕੋਈ ਫਾਇਦਾ ਨਹੀਂ ਗਰਾਉਂਡ ਜੇ ਖਾਲੀ ਰਹਿੰਦਾ ਉਹ ਸਾਰਿਆਂ ਨੂੰ ਮਾੜੀ ਗੱਲ ਹੈ ਸਮੇਂ ਸਿਰ ਟੀਮਾਂ ਇਸ ਮਹੀਨੇ ਤੋਂ ਬਾਅਦ ਮੈਂ ਮੈਚ ਬੋਲ ਰਿਹਾ ਜਦੋਂ ਤੱਕ ਇਹ ਮੈਚ ਚੱਲ ਰਿਹਾ ਤੇ ਟੀਮਾਂ ਬਾਹਰਲੇ ਪਾਸਿਆਂ ਦੇ ਗਰਾਊਂਡ ਦੇ ਬਾਹਰ ਨਾ ਪਹੁੰਚ ਜਾਣ ਸਾਰੀਆਂ ਟੀਮਾਂ ਲਈ ਮੈਂ ਇੱਕ ਹੀ ਬੇਨਤੀ ਕਰ ਰਿਹਾ ਬਾਬਾ ਧੂਣੀ ਦਾਸਾ ਮੈਚ ਹੈ ਜਿਹੜੀ ਇਹ ਜੀ ਟੀਮਾਂ ਜੀ ਮਹਿਲਾ ਜੀ ਮੈਦਾਨ ਦੇ ਵਿੱਚ ਪੈ ਚੁੱਕੀ ਕਬੱਡੀ ਗੁਰਪ੍ਰੀਤ ਜੀ ਦੇ ਦੂਸਰੇ ਬੰਨੇ ਨਜ਼ਰ ਬਿੱਲਾ ਤੇ ਨੈਲ ਸਿੰਘ ਜੀ ਕਹਿਣੀ ਇਸ ਵੇਲੇ ਫੈਸਲਾ ਕਰਦੇ ਨੇ ਨੰਬਰ ਜਿਹੜਾ ਧਾਵੀ ਦੇ ਲਈ ਜੁੜਦਾ ਹੈ ਕਬੱਡੀ ਸੱਠ ਦਾ ਫੈਨਲ ਚੱਲ ਰਿਹਾ ਤੇ ਦੁੱਲੇ ਦਾ ਪੰਪ ਸੋਨੂ ਦਾ ਜੰਪ ਮੀਕ ਦੇ ਬਾਲ ਕਾਲੂ ਦੀ ਚਾਲ ਉਧਰ ਦਾ ਵਰਿੰਦਰ ਤੇ ਕਾਲਬਾ ਦਾ ਗੁਰਵਿੰਦਰ ਲੋਕਾਂ ਦੇ ਦਿਲ ਲੁੱਟਦੇ ਹੈ ਤੇ ਦੋਗਾ ਨਾ ਖੁਸ਼ੀ ਜਲਾਲਪੁਰ ਦਾ ਪਾਲਾ ਧਾਵੀਆਂ ਨੂੰ ਪੁੱਠੇ ਕਰਕੇ ਸਿੱਟਦੇ ਹੈ ਦੋਗਾ ਨਾ ਖੁਸ਼ੀ ਜਲਾਲਪੁਰ ਦਾ ਪਾਲਾ ਤੇ ਧਾਵੀਆਂ ਨੂੰ ਪੁੱਠੇ ਕਰਕੇ ਸਿੱਟਦੇ ਹੈ ਉਧਰ ਸਾਰੀ ਵੀਰਾਂ ਦਾ ਧੰਨਵਾਦ ਹੈ ਜਿਹੜੇ ਐਨ ਆਰ ਆਈ ਵੀਰ ਅੱਜ ਦੇ ਟੂਰਨਾਮੈਂਟ ਦੇ ਨਾਲ ਜੁੜੇ ਬੈਠੇ ਹੈ ਪ੍ਰਧਾਨ ਸਾਹਿਬ ਵੱਡੀ ਮੁਬਾਰਕਬਾਦ ਹੈ ਸਾਡੇ ਬਾਈ ਨੂੰ ਨਵੀਂ ਕਾਰਗਲ ਮਹਿਲਾ ਵਾਲੇ ਇਸ ਕਬੱਡੀ ਉੱਤੇ ਨੌਜਵਾਨ ਲਓ ਖੇਡ ਮੈਦਾਨ ਦੇ ਵਿੱਚ ਡਬਲ ਟੱਚ ਦੇ ਨੰਬਰ ਜਿਹੜਾ ਧਾਵੀ ਆਪਣੀ ਟੀਮ ਦੇ ਲਈ ਜੋੜਦਾ ਹੈ ਉਧਰ ਜੋਤ ਸਰੂਪ ਕਦੇ ਪੁਰਤਗਾਲ ਤੋਂ ਪੁੱਜਿਆ ਹੋਇਆ ਵੱਡਾ ਧੰਨਵਾਦ ਹੈ ਇਸ ਭਰਾ ਦਾ ਵੀ ਜੋ ਅੱਜ ਵੱਡੇ ਮਾਨ ਸਨਮਾਨ ਕਰ ਰਿਹਾ ਕਬੱਡੀ ਦੇ ਇਹਨਾਂ ਪਲੇਅਰਾਂ ਦੇ ਤੇ ਪੰਜਾਬੀ ਬੋਲੀ ਦੇ ਲਈ ਵੱਡੇ ਮਾਨ ਪੈਦੇ ਕੀਤੇ ਨੇ ਤੇ ਖੇਡ ਮੈਦਾਨ ਦੇ ਵਿੱਚ ਦੇਖੀਏ ਵੀ ਨੌਜਵਾਨ ਲਾਲੀ ਨੰਬਰ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ ਤੇ ਨੰਬਰ ਜਿਹੜਾ ਧਾਵੀ ਗੁਰਵਿੰਦਰ ਯੂਐਸਏ ਵਾਲਾ ਉਹਦਾ ਵੀ ਧੰਨਵਾਦ ਹੈ ਸਾਡੇ ਭਰਾ ਦਾ ਕਹਿੰਦੇ ਇੰਦਰਜੀਤ ਮੁਲਤਾਨੀ ਉਹਨੇ ਦਾ ਵੀਰ ਹੈ ਤੇ ਉਧਰ ਕਹਿੰਦੇ ਆਉਣ ਵਾਲੀ 8 ਜਨਵਰੀ ਨੂੰ ਕਹਿੰਦੇ ਜਿਹੜਾ ਵੱਡਾ ਕਬੱਡੀ ਕੱਪ ਧੂਰੀ ਦੇ ਵਿੱਚ ਹੋ ਰਿਹਾ ਹੈ ਜਿੱਥੇ ਡਿੱਗੀ ਚੱਠਾ ਨਿਊਜ਼ੀਲੈਂਡ ਵਾਲਾ ਕਹਿੰਦੇ ਸੱਤੇ ਸ਼ਾਇਦ ਝਨੇੜੀ ਵਾਲੇ ਨੂੰ ਇਸ ਵਾਰ ਮੋਟਰਸਾਈਕਲ ਸਨਮਾਨ ਦੇ ਵਿੱਚ ਕਰਨ ਜਾ ਰਿਹਾ ਹੈ ਸਤਗੁਰ ਸਿੰਘ ਸੱਤਾ ਝਨੇੜੀ ਦਾ ਪ੍ਰਸਿੱਧ ਰੈਫਰੀ ਹੈ ਜਿਹਦੇ ਲਈ ਕਹਿੰਦੇ ਡਿੱਗੀ ਚੱਠਾ ਨਿਊਜ਼ੀਲੈਂਡ ਵਾਲਾ 8 ਤਰੀਕ ਨੂੰ ਕਹਿੰਦੇ ਧੂਰੀ ਦੇ ਕਬੱਡੀ ਕੱਪ ਦੇ ਉੱਤੇ ਮੋਟਰਸਾਈਕਲ ਦੇਣ ਜਾ ਰਿਹਾ ਹੈ ਤੇ ਪਬਲੂ ਯੂਐਸਏ ਸੀਪਾ ਯੂਐਸਏ ਤੇ ਪਲੇਅਰ ਰਗੜਾ ਯੂਐਸਏ ਨਾਲ ਗੁਰਦੀਪ ਹਸਨਪੁਰੀਆ ਯੂਐਸਏ ਤੇ ਗੁਰਮੀਤ ਪੱਲਵਗੜ ਯੂਐਸਏ ਤੇ ਨਛੱਤਰ ਸਰਾਉ ਕੰਕਰਾਲੇ ਵਾਲਾ ਯੂਐਸਏ ਦੇ ਵਿੱਚ ਤੇ ਨਾਲ ਖੇਡ ਯੂਐਸਏ ਅੱਜ ਲਾਈਵ ਵੀ ਤੱਕ ਰਹੇ ਨੇ ਜੁੜੇ ਬੈਠੇ ਨੇ ਜਨਹੇੜੀਆਂ ਦੇ ਕਬੱਡੀ ਕੱਪ ਦੇ ਨਾਲ ਤੇ ਸਦੇ ਵੀਰੇ 8 ਜਨਵਰੀ ਨੂੰ ਕਹਿੰਦੇ ਧੂਰੀ ਦੀ ਅਨਾਜ ਮੰਡੀ ਦੇ ਵਿੱਚ ਜਿੱਥੇ ਵੱਡੇ ਪ੍ਰਾਜ ਉੱਥੇ ਕਹਿੰਦੇ ਸਾਡੇ ਸੋਨੂ ਬ੍ਰਦਰ ਦਾ ਪੁਲਕ ਦੇ ਮਾਨ ਸਨਮਾਨ ਕਰਨੇ ਆ ਤੇ ਸਾਰੇ ਮਾਲੀ ਦੀ ਵੱਡੀ ਮੁਬਾਰਕਬਾਦ ਹੈ ਕਹਿੰਦੇ ਬੁਲਟ ਧੂਰੀ ਦੇ ਕਬੱਡੀ ਕੱਪ ਦੇ ਸਾਡੇ ਵੀਰਾਂ ਨੂੰ ਦਿੱਤੇ ਜਾ ਰਹੇ ਆ ਪ੍ਰਹਲਾਦ ਸਿੰਘ ਜੀ ਮੁਲਤਾਨੀ ਜੀ ਗਰਾਊਂਡ ਦੇ ਵਿੱਚ ਆ ਕੇ ਸਾਡੇ ਨਾਲ ਸੰਪਰਕ ਜ਼ਰੂਰ ਕਰ ਲੈਣ ਜਿੱਥੇ ਵੀ ਆਵਾਜ਼ ਸੁਣਦੇ ਹੈ ਮੇਰੀ ਬੇਨਤੀ ਹੈ ਬਾਈ ਜੀ ਸਖੌਲੀ ਕਿਸੇ ਕੇਸਕਾ ਤੇ ਅਚਲ ਦੀ ਟੀਮ ਸੈਕਿੰਡ ਆਈ ਦੇ ਟੂਰਨਾਮੈਂਟ ਕਬੱਡੀ 7 ਕਿਲੋ ਚ ਸਖੌਲੀ ਫਸਟ ਤੇ ਅਚਲ ਦੀ ਟੀਮ ਬਾਈ ਸੈਕਿੰਡ ਇਸ ਮੁਕਾਬਲੇ ਦੇ ਵਿੱਚ ਕਬੱਡੀ 7 ਕਿਲੋ ਦੇ ਮੈਚ ਚ ਕਬੱਡੀ ਕਹਿੰਦੇ ਹਾਲ ਸੀ ਗਰੀਬੀ ਦੇ ਰੱਬ ਨੂੰ ਧਿਉਂਦੇ ਸੀ ਪਾਟੀਆਂ ਖੁੰਡੀਆਂ ਸੀ ਪੈਂਟਾਂ ਕਦੇ ਸ਼ਰਟਾਂ ਨੂੰ ਸਿਉਂਦੇ ਸੀ ਟਿੰਬਰ ਵਾਲੀਆ ਸ਼ੀਰਾ ਕਹਿੰਦਾ ਅੱਜ ਮਹਿੰਗੀਆਂ ਗੱਡੀਆਂ ਨੇ ਕਦੇ ਸੈਂਕੜਾਂ ਤੇ ਆਉਂਦੇ ਸੀ ਮਹਿਲਾ ਵਾਲਾ ਕਹਿਣ ਕਬੱਡੀ ਉੱਤੇ ਪਹਿਲੀ ਕਬੱਡੀ ਜਨਹੇੜੀਆਂ ਵਾਲਾ ਪਾ ਕੇ ਕਹਿੰਦੇ ਵਾਪਸ ਆ ਗਿਆ ਤੇ ਨੰਬਰ ਜਿਹੜਾ ਜਨਹੇੜੀਆਂ ਦੀ ਟੀਮ ਦੇ ਸਦੋ ਰਿਹਾ ਸਾਡੀ ਰੂਹ ਦਾ ਮਿੱਤਰ ਬਾਈ ਜੋਸ਼ ਨੂੰ ਕਹਿੰਦਾ ਵੀ ਜਨਹੇੜੀਆਂ ਵਾਲੇ ਜਿੰਨੇ ਪੁਆਇੰਟ ਲੈਂਦੇ ਆ ਜੱਫੇ ਲੈਂਦੇ ਆ ਹਰ ਇੱਕ ਰੇਡ
ਜਾਵਾ ਜਾਂ ਖੇੜਾ 100-100 ਦਿੱਤਾ ਜਾਊ ਕਰ ਗੱਲ ਪਹਿਲਾਂ ਬਾਰੇ ਬਾਖੇ ਮੈਦਾਨ ਦੇ ਵਿੱਚ ਅਗਲੀ ਕੌਡੀ ਕਹਿੰਦੇ ਬੱਬੂ ਦੀ ਪੈਣੀ ਹੈ ਬੱਬੂ ਦੇ ਕਹਿੰਦੇ ਸਰਦਾਰ ਮੁਖਤਿਆਰ ਸਿੰਘ ਦਾ ਪੋਤਾ ਤੇ ਹਰੀ ਸਿੰਘ ਦਾ ਪੋਤਰਾ ਹੈ ਖੇਡ ਮੈਦਾਨ ਦੇ ਵਿੱਚ ਨਾਗਰੇ ਵਾਲਾ ਕੌਡੀ ਪਾ ਰਿਹਾ ਲੱਡੂਆ ਜਫਾ ਲਾ ਕਹਿੰਦੇ 8000 ਦਿੱਤਾ ਜਾਣਾ ਹੈ ਲੱਡੂ ਜਫਾ ਲਾਵੇਗਾ ਤਾਂ 8000 ਦਿੱਤਾ ਜਾਣਾ ਹੈ ਤੇ ਅਮਨ ਵੱਲੋਂ ਵੀ ਕਹਿੰਦੇ 200 ਦਿੱਤਾ ਜਾਣਾ ਸਾਡੇ ਵੀਰ ਵੱਲੋਂ ਲੱਡੂ ਦੇ ਹਰ ਇੱਕ ਜੱਫੇ ਵੱਲੋਂ ਜੱਫੇ ਤੇ ਅੰਮ੍ਰਿਤਪਾਲ ਚੰਦਨ ਵੱਲੋਂ ਕਹਿੰਦੇ 100-100 ਦੇ ਪੈ ਜਾਣੇ 100-100 ਦੇ ਪੈ ਜਾਣੇ ਫਿੱਟੂ ਭੱਗਾ ਗ੍ਰਾਮ ਦੇ ਵਿੱਚ ਸੰਪਰਕ ਕਰੇ ਤੇ ਖੇਡ ਮੈਦਾਨ ਦੇ ਵਿੱਚ ਪਾ ਚੁੱਕੀ ਕਬੱਡੀ ਦੇ ਉੱਤੇ ਇੱਧਰ ਜੁਗਨੂ ਕਹਿੰਦੇ ਨਾਗਰੇ ਵਾਲਾ ਲਾਉਣਾ ਤਗੜਾ ਜਫਾ ਜਿਹੜੇ ਪਾਣੀਆਂ ਤੇ ਲਾਉਂਦੇ ਲੋਕੀ ਪਾਣੀਆਂ ਤੇ ਪਾਣੀ ਅਸੀਂ ਪੀਤੇ ਹੋਏ ਹੈ ਕਿ ਸਿਰ ਕੱਢ ਦੇ ਰਿਕਾਰਡ ਪੈਦਾ ਕੀਤੇ ਹੋਏ ਹੈ ਤੇ ਜੋਸ਼ ਨੂੰ ਕਹਿੰਦਾ ਵੀ ਜਨੇੜੀਆਂ ਵਾਲੇ ਜਿੰਨੇ ਪੁਆਇੰਟ ਲੈਂਦੇ ਉਹਨੇ 100-100 ਦਿੱਤੇ ਜਾਣਗੇ ਠੀਕ ਹੈ ਜੀ ਬਾਈ ਠੀਕ ਹੈ
ਬਲਵੀਰ ਸਿੰਘ ਜੀ ਸਰਦਾਰ ਬਲਵੀਰ ਸਿੰਘ ਜੀ ਸਰਪੰਚ ਸਾਹਿਬ ਜੀ ਦੇ ਬੇਟਾ ਜਸਪਾਲ ਸਿੰਘ ਸਪੇਮ ਵਿੱਚ ਬੈਠਾ ਸਾਡਾ ਵੀ ਲਾਈਵ ਕਹਿੰਦੇ ਬੰਟੂ ਤੇਰੀ ਡਾਟ ਕੋਮ ਤੇ ਆਨੰਦ ਮਾਰ ਰਿਹਾ।
ਬਲਜੀਤ ਸਿੰਘ ਜੀ ਸਦੇਲ ਉਹਨਾਂ ਵੱਲੋਂ ਦੋਨੋਂ ਟੀਮਾਂ ਲਈ 500 ਦੀ ਮਾਇਆ ਜਿਹੜੀ ਬੇਨਤੀ ਕੀਤੀ ਜਾ ਰਹੀ ਹੈ ਧਰਨਾ ਦਾ ਸਾਡੇ ਵੀਰਾਂ ਦਾ ਨਵੀਂ ਕਾਗਲ ਮੇਲਾ ਬਾਰੇ ਨੌਜਵਾਨ ਤੇ ਬਗੇ ਨਹੀਂ ਕਬੱਡੀ ਹੈ ਕਹਿੰਦੇ ਅਵਤਾਰ ਤੋਜੇ ਵਾਲੀ ਹੈ ਤੇ ਰਜਿੰਦਰ ਸ਼ਰਮਾ ਤੇ ਗੁਰੀ ਕਹਿੰਦੇ ਸ਼ਰਮਾ ਤੇ ਜਗਮੋਹਨ ਮੋਹਣੀ ਤੇ ਨਾਲ ਪੌੜੀ ਬਈ ਤੇ ਜੰਗੀ ਤੇ ਰੌਸ਼ਨ ਉਹਨਾਂ ਭਰਾਵਾਂ ਵੱਲੋਂ ਬਗੇ ਦੀ ਹਰ ਕਬੀ ਉੱਤੇ ਵੱਡੇ ਸਨਮਾਨ ਕੀਤੇ ਜਾ ਰਹੇ ਹੈ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ ਰੈਲੀ ਗੱਡੀ ਘੋੜੀ ਆਇਆ ਧਰਨਾ ਉਹਨਾਂ ਸਾਰੇ ਸਪੇਨ ਚ ਬਲਬੀਰ ਸਿੰਘ ਜੀ ਸਰਬੰਸ ਸਾਹਿਬ ਜੀ ਦੇ ਬੇਟਾ ਕਹਿੰਦੇ ਜਸਵਾਲ ਸਿੰਘ ਜੀ ਤੇ ਮਨਜੀਤ ਸਿੰਘ ਸਾਰਾ ਵੀ ਸਪੇਨ ਵਾਲਾ ਉਹ ਲਾਈਵ ਮੈਚਾਂ ਦਾ ਆਨੰਦ ਮਾਣ ਰਿਹਾ ਸੀ ਤੇ ਕਬੱਡੀ ਕੱਪ ਦਾ ਤੇ ਦੋਨੋਂ ਟੀਮਾਂ ਲਈ 500 ਦੀ ਮਾਇਆ ਜਸ਼ਨ ਆ ਪੇਸ਼ੀ ਕਰ ਰਹੀ ਨੌਜਵਾਨ ਦੋਨੋਂ ਟੀਮਾਂ ਲਈ ਵੱਡੀ ਮਾਇਆ ਜਿਹੜੀ ਪੇਸ਼ੀ ਕਰ ਰਹੇ ਹੈ ਮੈਂ ਕਾਗਲ ਬਲਵੇਰੇ ਬਾਈ ਦੀ ਕਬੱਡੀ ਦੇ ਦੇਖਣ ਨੌਜਵਾਨ ਲੋਕਲ ਬੰਦਰ ਦੀ ਕਬੱਡੀ ਹੈ ਤੇ ਖੇਡ ਮੈਦਾਨ ਦੇ ਵਿੱਚ ਕਬੱਡੀ ਦਾ ਨਜ਼ਾਰਾ ਅੱਜ ਬਲਵੇਰੇ ਵਾਲਾ ਖੇਡ ਮੈਦਾਨ ਦੇ ਵਿੱਚ ਹੈ ਤੇ ਐਨ ਸਿਰੇ ਦੀ ਕਬੱਡੀ ਦਾ ਨਜ਼ਾਰਾ ਹੈ ਤੇ ਆਂਦਰ ਜਿਹੜਾ ਛੰਨਾ ਜਿਹੜੇ ਮੂੰਹ ਨੂੰ ਆਉਂਦੇ ਆ ਤੇ ਕਾਪੀ ਮਾਰ ਖਾਣੀਆਂ ਤੋਂ ਹੀ ਕਬੱਡੀ ਪਾਉਂਦੇ ਆ ਅਦਰ ਕਿਹਦਾ ਛੰਨ ਜਿਹੜੇ ਮੂੰਹ ਨੂੰ ਲਾਉਂਦੇ ਆ ਅੱਜ ਪਤਾ ਲੱਗੂਗੀ ਕਿਹਦੀ ਘੋੜੀ ਕਿੰਨਾ ਭੱਜੂ ਅੱਜ ਕਿਹਨੇ ਪੱਟਾਂ ਤੇ ਕਿੰਨੀ ਜਾਨ ਹੈ ਅੱਜ ਕਹਿੰਦੇ ਖੇਡ ਮੈਦਾਨਾਂ ਵਿੱਚ ਪਤਾ ਲੱਗੂ ਜਾਓ ਧੰਨਵਾਦ ਸਾਰੀ ਪ੍ਰਵਾਸੀ ਵੀਰਾਂ ਦਾ ਜਿਨ੍ਹਾਂ ਦਾ ਯੋਗਦਾਨ ਕਹਿੰਦੇ ਅੱਜ ਦੇ ਧੋਰਾ ਰੱਖ ਲਈ ਦਿਲ ਖੋਲ ਕੇ ਕੀਤਾ ਇਹ ਹੈ ਸਾਰੇ ਪਿੰਡ ਦਾ ਧੰਨਵਾਦ ਮੇਰੀ ਮਹਿਲਾ ਵਾਲਿਆ ਕਰਗਲ ਲੋਜਨ ਆ ਵੀ ਬਲਵੇਰੇ ਵਾਲਿਆ ਤਾਂ ਫਿਰ ਕੌਡੀ ਦੇ ਖੇਡ ਮੈਦਾਨ ਦੇ ਵਿੱਚ ਬਲਵੇਰੇ ਵਾਲਾ ਗੁਰਵਿੰਦਰ ਵੀਰ ਬੇਨਤੀ ਹੈ ਸਾਡੀ ਗ੍ਰਾਮ ਪੰਚਾਇਤ ਕਲੱਬ ਨੂੰ ਉਹ ਸਟੇਜ ਤੇ ਆ ਜਾ ਸਰਦਾਰ ਗੁਰਵਿੰਦਰ ਸਿੰਘ ਜੀ ਸਰਪੰਚ ਭਟੇੜੀ ਵਾਲੇ ਪੁੱਜੇ ਨੇ 4100 ਰੁਪਏ ਟੂਰਨਾਮੈਂਟ ਦੇ ਜੋਰ ਦਾ ਪੁੱਜਾ ਕਰ ਰਹੇ ਹਰਦੇਵ ਸਿੰਘ ਜੀ ਕਾਂਗਰਸ ਸਟੇਟ ਦੇ ਪ੍ਰਧਾਨ ਸਾਹਿਬ ਆ ਉਹ ਵੀ ਦਰਸ਼ਕਾਂ ਦੇ ਖੜੇ ਉਹਨਾਂ ਨੂੰ ਬੇਨਤੀ ਹੈ ਉਹ ਵੀ ਸਟੇਜ ਦੇ ਪੁੱਜਣ ਸਾਰੀਆਂ ਸਤਿਕਾਰ ਜੀ ਸ਼ਖੀਦ ਤੇ ਮੋਹਨ ਸਿੰਘ ਰਾਤ ਤੇ ਗੋਮਰੀ ਵਾਲੇ ਦੀਆਂ ਟੀਮਾਂ ਇਸ ਮੈਚ ਤੋਂ ਬਾਅਦ ਤਿਆਰ ਰਹਿਣ ਇਸ ਮੈਚ ਤੋਂ ਬਾਅਦ ਜਿਹੜਾ ਨੈਕਸਟ ਮੈਚ ਖੇਡਿਆ ਜਾਣਾ ਹੈ ਉਧਰ ਸਾਡਾ ਵੀਰ ਕਹਿੰਦੇ ਮਨਦੀਪ ਵਿਰਕ ਜੋ ਪੁੱਤਰ ਸਰਦਾਰ ਕੋਮਲਜੀਤ ਸਿੰਘ ਜੀ ਸਰਪੰਚ ਫੋਰਪੁਰ ਵਾਲੇ ਦਾ ਉਹਨਾਂ ਵੱਲੋਂ 200 ਰੁਪਏ ਮਾਨ ਸਨਮਾਨ ਜਿਹੜੇ ਸਾਡੇ ਲਈ ਮਾਮੂ ਜੀ ਨੇ ਪੇਸ਼ ਕੀਤੇ ਨੇ ਬਹੁਤ ਬੜਾ ਧੰਨਵਾਦ ਹੈ ਇਹਨਾਂ ਭਰਾਵਾਂ ਤੇ ਫਖਰ ਹੈ ਸਾਨੂੰ ਕਮਲਜੀਤ ਬੰਟੀ ਕਰੇ ਪ੍ਰਧਾਨ ਸਾਡੀ ਸ਼ਹੀਦ ਕਰਤਾਰ ਸਿੰਘ ਸਭਾ ਸਪੋਰਟਸ ਦਾ ਫੋਰਪੁਰ ਦਾ ਜਿਹਨਾਂ ਦੀ ਕਲੱਬ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ 20,000 ਰੁਪਏ ਦੇ ਯੋਗਦਾਨ ਪਾਏ ਗਏ ਨੇ ਅਮਰਜੀਤ ਸਿੰਘ ਜੀ ਜਿਹੜੇ ਕਿ ਕਹਿੰਦੇ ਸਾਬਕਾ ਕਬੱਡੀ ਪਲੇਅਰ ਫੋਰਪੁਰ ਵਾਲੇ ਜਿੱਥੇ ਜੜੇ ਹੋਏ ਉੱਥੇ ਜਰਨੈਲ ਜੈਲਾ ਕਹਿੰਦੇ ਸਦੇ ਤੇ ਇਸ ਟੂਰਨਾਮੈਂਟ ਦੇ ਪਹੁੰਚ ਚੁੱਕਿਆ ਤਿਲ ਸਾਰੇ ਬਾਈ ਵੀ ਪੁੱਜ ਗਿਆ ਭਰਾਉ
ਪਾਵਰੀ ਵਾਲਾ ਤੇ ਧੂਰੀ ਦਾ ਸੁਨਾਗਰੀ ਜੀ
ਮੇਰੇ ਪੰਜਾਬੀ ਵੀਰੇ
ਹਾਵੀ ਰੋਡ ਤੇ ਖੜਾ ਹੋਇਆ ਇੰਦਰ ਸੁਖਵੇਂਦਰ ਸਿੰਘ ਪੁੱਤਰ ਤੇਜਾ ਸਿੰਘ ਪਿੰਡ ਕੋਕਰਾਲਾ ਜਿਹੜਾ ਨਾਮ ਦਾ ਰਹਿਣ ਵਾਲਾ ਬੋਡੀ ਵੇਲ ਤੋਂ ਸਾਡਾ ਵੀ ਜੋ ਸਾਡੇ ਵਾਲੇ ਬੋਡੀ ਦੇ ਸਟੈਂਡ ਕਰਕੇ ਵਿਖਾਊਗਾ ਇਹ ਨਾ ਤਾਂ ਬੋਲ ਸਕਦਾ ਨਾ ਸੁਣ ਸਕਦਾ ਇਸ਼ਾਰੇ ਸਮਝ ਸਕਦਾ ਲਓ ਇਹ ਸਿਰ ਦਾ ਵੀ ਧੰਨਵਾਦ ਹੈ ਹਾਂਜੀ ਜਸਰ ਕਰਗਲ ਨੂੰ ਜਨਾਬ ਸਰਦਾਰ ਹਰਜਿੰਦਰ ਸਿੰਘ ਜੀ ਵਾਜਪਾ ਸਾਹਿਬ ਸਾਡੇ ਸਾਬਕਾ ਕਬੱਡੀ ਪਲੇਅਰ ਵੀ ਨੇ ਅਜੇ ਕੋਚ ਜਿਹੜੇ ਅੱਜ ਕਹਿੰਦੇ ਪਲੇਅਰਾਂ ਨੂੰ ਕੋਚਿੰਗ ਦੇ ਰਹੇ ਨੇ ਵੱਡਾ ਮਾਨ ਸਨਮਾਨ ਜਿਹੜਾ 200 ਰੁਪਏ ਦਾ ਸਾਡੇ ਲਈ ਮਾਂ ਬੋਲੀ ਦੀ ਪੂਜਾ ਕਰਦੇ ਨੇ ਵੱਡਾ ਧੰਨਵਾਦ ਹੈ ਸਰਦਾਰ ਹਰਜਿੰਦਰ ਸਿੰਘ ਜੀ ਵਾਜਪਾ ਸਾਬਕਾ ਕਬੱਡੀ ਪਲੇਅਰ ਹੁਣ ਕੋਚਿੰਗ ਦੇ ਰਹੇ ਨੇ ਅੱਜ ਜਿਹੜੀਆਂ ਵੀ ਟੀਮਾਂ ਤਿਆਰ ਕਰਨ ਦੇ ਵਿੱਚ ਛੋਟੇ ਬੱਚਿਆਂ ਨੂੰ ਵੱਡਾ ਧੰਨਵਾਦ ਅਤੇ ਖੇਡ ਮੈਦਾਨ ਦੇ ਵਿੱਚ ਦੇਖੀਏ ਵੀ ਲਾ ਕੇ ਸਿਹਰੇ ਲਾ ਜਾਪਾ ਇਸ ਮੈਚ ਤੋਂ ਬਾਅਦ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਆ ਜਾਣ ਤੇ ਇੱਧਰ ਵੇਖਣਾ ਸੁਖਵਿੰਦਰ ਆਪਣੀ ਬੋਡੀ ਦੇ ਕਰਤੱਬ ਕਰਕੇ ਵਿਖਾ ਰਹੇ ਨੇ ਸਹੀ ਦੀ ਤਾਰੀ ਜ਼ਰੂਰ ਮਾਰ ਦੇ ਦਰਸ਼ਕ ਜੀ ਹਰੀ ਟੋੜਾ ਮਰ ਦੇ ਕੋਈ ਤਾਂ ਖਾਂਜੀ ਬਈ ਕੈਸਾ ਜੀ ਆ ਲੰਗਰ ਕਮੇਟੀ ਵਾਲਿਆਂ ਨੇ ਬੇਨਤੀ ਆ ਜੀ ਉੱਤੇ ਪਹੁੰਚ ਜਾ ਬੜਿਆ ਲੰਗਰ ਕਮੇਟੀ ਵਾਲਿਆਂ ਨੇ ਨਾਗਰੇ ਦੀ ਟੀਮ ਬੋਡੀ ਦੇ ਪਾਮੜੀ ਵਾਲਾ ਖੇਡ ਮੈਦਾਨ ਦੇ ਵਿੱਚ ਆ ਜੀ ਨਾਗਰੇ ਦੀ ਟੀਮ ਬੋਡੀ ਦੇ ਪਾਮੜੀ ਵਾਲੇ ਦੀ ਟੀਮ ਨੂੰ ਬੇਨਤੀ ਆ ਵੀ ਗਰਾਊਂਡ ਦੇ ਵਿੱਚ ਆ ਜੇ ਅਵਤਾਰ ਇਹ ਦੋ ਲੰਘ ਜੇ ਬਈ ਗੁਰੂ ਸਾਈਡ ਤੇ ਲੰਘ ਜੇ ਕਿਉਂਕਿ ਮੈਚ ਚੱਲ ਰਿਹਾ ਵੀਰੇ ਖੇਡ ਮੈਦਾਨ ਦੇ ਵਿੱਚ ਜਿੰਦਰ ਚ ਖੇਡਿਆ ਜਾਂਦਾ ਤੇ ਬਣ ਜਾ ਰਾਜ ਖੇਡੋ ਜਾਂ ਫਿਰ ਸੀਰਾ ਪੁੱਠੇ ਨਾ ਲੋਕੀ ਇੱਕ ਦੂਜੇ ਨੂੰ ਕਹੀਏ ਪੁੱਛਣ ਇਹ ਚੋਬਰ ਕਿੱਥੇ ਆ ਜੇ ਪਿੰਡ ਗਰਾਉਂਡਾ ਆਪਣੇ ਯਾਰ ਦਿਖਾਉਣੇ ਨੇ ਕਿ ਮਿਲਣਾ ਚੋਕ ਵਾਲੇ ਤੂੰ ਵੀ ਖੇਡ ਕਬੱਡੀ ਕੀ ਹੋ ਗਿਆ ਬੁਲਾ ਦਿਆ ਲਾਟ ਚਾਲਾ ਮੈਚ ਸਮਾਪਤ ਹੋ ਚੁੱਕਿਆ ਤੇ ਇਸ ਮੈਚ ਦੇ ਵਿੱਚੋਂ ਕਿਹੜੀ ਟੀਮ ਜਿੱਤੂ ਆ ਬਈ ਬੜੀ ਸਾਰਾ ਵੀ ਕਹਿੰਦਾ ਜੇ ਖੇਪਰ ਵਾਲੀ ਜਿੱਤੂ ਹੈ ਠੀਕ ਹੈ ਜੀ ਜੇ ਖੇਪਰ ਹਾਂਜੀ ਜੇ ਖੇਪਰ ਕੈਸਾ ਜੇਤੂ ਕਰ ਲਓ ਇਸ ਮੈਚ ਦੇ ਵਿੱਚ ਵੀਰ ਹਲੋ ਓਏ ਓਪਨ ਦਾ ਟਾਈਮ ਪਾਣ ਲੱਗੇ ਜੀ ਅਸੀਂ ਜੇ ਕਿਸੇ ਨੇ ਟੀਮ ਐਂਟਰੀ ਕਰਾਉਣੀ ਤਾਂ ਕਰਾ ਲਿਓ ਆ ਨਾਲੇ ਜਿਨ੍ਹਾਂ ਦੀ ਐਂਟਰੀ ਨਹੀਂ ਆਈ ਉਹ ਐਂਟਰੀ ਜਮਾ ਕਰਾਓ ਪਹਿਲਾਂ बेनती है जेकर खोरपुरी रहती है तो अपनी एंट्री जरूर जमा करवा दे ਕੁਆਟੀ ਉੱਪਰ ਤੇ ਪ੍ਰੇਰਣ ਦੀ ਬੇਨਤੀ ਕਰ ਲ ਸੁੱਕੀ ਛੱਟ ਚੱਲਦਾ ਸੁੱਕੀ ਸੁੱਕੀ ਦਾ ਬਾਰੇ ਦਾ ਮੈਚ ਕਹਿੰਦੇ ਨਾਗਰੇ ਪਿੰਡ ਦੀ ਟੀਮ ਨਾਲ ਸ਼ੁਰੂ ਹੋਣ ਜਾ ਰਿਹਾ ਕਬੱਡੀ 70 ਕਿਲੋ ਦਾ ਸਿਰੇ ਦਾ ਮੁਕਾਬਲਾ ਕੌਣ ਪਹਿਲੀ ਕਬੱਡੀ ਪਾਉਣ ਜਾ ਰਿਹਾ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਨਾਗਰੇ ਪਿੰਡ ਦੇ ਇਸ ਨੌਜਵਾਨ ਦੀ ਪਹਿਲੀ ਕਬੱਡੀ ਕਹਿੰਦੇ ਖੇਡ ਗਰਾਊਂਡ ਦੇ ਵਿੱਚ ਪਾਈ ਜਾ ਰਹੀ ਹੈ ਜਸ਼ਨ ਕਰੋ ਵਾਲੇ ਇਸ ਕਬੱਡੀ ਦੇ ਉੱਤੇ ਸਰਗਰਾਏ ਪਾਸੇ ਦੂਜੇ ਪਾਸੇ ਟੀਮ ਹੈ ਨਾਗਰੇ ਵਾਲੀ ਲਓ ਇਸ ਸਮੇਂ ਬਾਮਰੀ ਬਾਈ ਦੀ ਟੀਮ ਵੱਲੋਂ ਕਬੱਡੀ ਪਾਈ ਜਾ ਰਹੀ ਹੈ ਫਿਰ ਜਸ਼ਨ ਕਰੂ ਗੱਲ ਕਬੱਡੀ ਦੇਖ ਨਿਊਯਾਰਕ ਵਾਲੇ ਉਹਨਾਂ ਵੱਲੋਂ ਵੀ ਪੰਜਾਬੀ ਬੋਲਾਂ ਲਈ ਬਹੁਤ ਸਾਰਾ ਮਾਣ ਬੋਲਦਾ ਕੀਤਾ ਜਾ ਰਿਹਾ ਹੈ ਸਾਡੇ ਵੀਰਾਂ ਦਾ ਹੈਲੋ ਹਾਂਜੀ ਜਿਹਦੀ ਐਂਟਰੀ ਆਈ ਉਹਦੀ ਪਰਚੀ ਪਾਈ ਜਾਏ ਜਿਹਨਾਂ ਨੇ ਸਾਡੇ
बहुत ही सत्कार मिस्टर सिंह जी घोटला जलसोआ वाले सदे दे रहे हैं। 21-22 तरीक नूं कहिंदे जलसोआ दे विच महां कीर्तन दरबार करवाए जा रहे हैं। जिते मगर पुरख पुराणा साहब वाले महापुरख भी बुज रहे हैं ते होर भी महापुरख बुज रहे हैं। सारिआं नूं खुले सदे दित्ते जा रहे उन्हां वल्लों, उन्हां दा धन्नवाद कीता जा रहा है। इस मैच तो बाद कैसे भी कहड़ा मैच जरूर बोल लो। जगेतल के झेरी बड़ी ग्राउंड च आ जा, जगेतल के झेरी की बेनती है। खिलाड़ी भी कबड्डी उपर दे एक बार फेर नोट कर लैन। टांगा पैन लगिया ने, कमेटी वाले टांगा पा रहे ने। जदों टांगा पै गया उस तो बाद कोई भी टीम इंटर नहीं की जानी। जोड़ी टीम की साढ़े को एंट्री फीस आई है वही टीम टांगा पाई जा, बिना एंट्री फीस तो कोई भी टीम जी लिखाई हुई है वह नोट कर लो। टांगा च नहीं पाई जानी, जो टांगा पै गया उसके बाद किसी भी टीम एंट्री नहीं किया जाना, क्योंकि टीम सारिया खड़िया ने। बाद चलाते ने जो सानू कि असी ने खेलना जी तुम साड़ी टीम एंट्री नहीं की, हूँ चलो मौका है 8 मिनट के बाकी रही है। उधर जोश रूपी वालों सुखविंदर लिए ककराले वाले की 100 रुपये की माया पूजनी की जा रही है। धन्यवाद है साडे वीर का। इस मैच तो बाद 70 किलो का मैच खेला जाऊ तो फिर ताइया पावे फिर पिंडवार के मेच की गल आप फिर ग्राउंड करा। लाओ जो इस समय ग्राउंड कोशिश कर रहा है जशन साढ़ा भी ग्राउंड चा रही इतने भी है। जशन की बेनती करना साढ़े भरा लाओ ग्राउंड कबड्डी इस समय सुनाई वाली पाई जा रही है। जितने वाली टीम ली 500 की माया दी जाओ, जितने वाली प्लेयर ली 500 की माया दी जा रही है। गुरविंदर भीर जी एक मिनट और पहुंचिया टीम जिन्हें एंटर करवाया हूं करवा लैन, अभी टाइया पा लगे हैं। कबड्डी प्रमोटर उन्होंने सदे टीम पहुंची ने, बेनती कर रहे सुरेंद्र वर्मा के आदर ने टीम आ गई दोनों टीम टेकवाया छे दी लाइया पै लगे। उधर धनौरी वाले साढ़े वीर पहुंचे कबड्डी कप से नहीं जो भी कबड्डी कप से पहुंचते हैं
कोटा ने पहुंच गया खिलाड़ियों का बड़ा मान करते हैं, बड़ा सत्कार करते हैं। सारी ग्राम पंचायत का भी तहे धन्यवाद कर रहे हैं। प्रधान साढ़े क्लब के भाई अमनदीप सिंह ढिल्लों, उन्होंने प्राप्त संदीप ढिल्लों भी पुजे हुए हैं। सरदार भाई जोगिंदर पाल सिंह जी विग, खजाना मंत्री साडा भाई जगतार विग, साडे जनरल सतरेंद्र जी मुल्तानी जी, जैन सदर साडे परमजीत मुल्तानी जी, एडवाइजर भाई साडे सतेंद्र चौहान जी, मुख साडे सत्र भाई सुखदीप सिंह मुल्तानी, भाई दविंदर सिंह रफाल, भाई अर्शदीप सिंह मुल्तानी, भाई अर्शपाल सिंह घुमर, भाई सुचैन सिंह चौहान, भाई गुरशंत सिंह सोनी, बड़ा मेहनती इंसान है साडा वीर, जिन्होंने सदे के उतार पहुंचे हुए ने, साडे वीर सेहत अगर पहुंचे ने, कई उच्च कोटे दीमा पुजिया ने। जनरल सत्र ने यूथ कांग्रेस लोग सभा